جو ریڈیو کشمیر جموں ہے، محمد اکرم چودھری تے خبر سنو۔ وزیراعظم نریندر مودی اج اقوام متحدہ جنرل اسمبلی کا 74واں اجلاس نال خطاب کریں گا تے پاکستان کی طرفوں دہشت بارے انجام دیتا گیا کردار ویر سختی نال گل کریں گا۔ وزیر دفاع راجناتھ سنگھ نے کہو ہے جے بھارت کی بحری سلامتی پوری طرح نال تگڑی ہے تے بھارت کسے کی پرواہ نہیں کرتو۔ پاکستانی فوج نے ایک بار پھر جنگ بندی معاہدہ کی خلاف ورزی کرتا ہوں ضلع پونچھ ماں گولہ باری کی۔ آیوشمان بھارت ضلع ڈوڈا ماں کامیابی نال املائی جا رہی ہے۔ خبروں کی تفصیل نال پہلا محمد امین انجم۔ وزیر اعظم نریندر مودی اج نیو یارک ماں اقوام متحدہ جنرل اسمبلی کا 74واں اجلاس نال خطاب کریں گا۔ اس موقع پر وزیر اعظم کی طرفوں غریبی کا خاتمہ تے سستی طبی سہولیات کے نال نال دہشت گردی کو مقابلہ کرنے والے موسمیاتی تبدیلی کا سلسلہ مچایا گیا اقدام اجاگر کیا جائے گا۔ وزیر اعظم کی یہ تقریر اس ویلے ہو رہی ہے جد بھارت عالمی سطح پر ایک بڑا کردار ادا کرنے واسطے تیار ہے۔ وزیر اعظم کا دورہ بارے خبری نمائندے نال گل کرتا ہوں خارجہ سیکرٹری وجے گوکھلے نے کہو جی وزیر اعظم بشمول ترقی موسمیاتی تبدیلی کئی مسائل پر توجہ مبذول کرے گا۔ امید ہے جی جناب مودی پاکستان کا کردار تے دہشت گردی کی بدت تے موسمیاتی تبدیلی کا سلسلہ مضبوطی نال گل کرے گا۔ یہ بھی امید کی جا رہی ہے جی وزیر اعظم جموں کشمیر نے دفعہ 370 ہٹان کا سلسلہ تفصیل پیش کرے گا، نالے اس معاملہ نہ بھارت کو اندرونی معاملہ ہون کی گل کرے گا۔ بھارت نے کہا جی دہشت گرداں سنگ مقابلہ کرنے واسطے تمام موجودہ بین الاقوامی قوانین کی عمل آوری کی جائے۔ اقوام متحدہ جنرل اسمبلی کا 74واں اجلاس کے ایک پاس خارجہ امور کا وزیر مملکت وی مرلی دھرن نے کہا ہے جی دہشت گردی بین الاقوامی امن تے سلامتی واسطے خطرہ ہے۔ اسی دوران پنجاب پولیس نے اج ایک ہور پاکستانی ڈرون سرحدی گراں تے برامد کیو جڑو جے پنجاب ہتھیار تے گولی سکو سٹن واسطے استعمال کیو گیو تھو۔ قابل ذکر ہے جی اس نے پہلا برامد ہون والا ڈراؤن 49 نفراں وچوں ایک کی طرفوں دیتی گئی جانکاری کی بنیاد پر برامد کیو گیو تھو جڑا جے اتواریں پولیس نے گرفتار کیا تھا۔ یہ نفر مبینہ طور پر خالصتان زندہ باد دستہ سنگ منسلک ہیں۔ اس سلسلہ کی تحقیقات کے دوران ملزم نے خلاصہ کیا تھا جی پاکستان کی طرفوں ہتھیار تے گولی سکو سٹن واسطے ڈراؤن کو استعمال کیا۔ وزیر دفاع راجناتھ سنگھ نے کہا ہے جی بھارت کی سلامتی پوری طرح نال تگڑی ہے۔ اج کیرلا ماں گل کرتا ہوں جناب سنگھ نے کہا جی بھارت نہ کسی کی کوئی پرواہ نہیں تے اگر کوئی ماری فکر کرے تا ہم اس نہ فکر نہیں کرنے دیاں گا۔ پاکستانی فوج نے ایک بار پھر جنگ بندی کا معاہدہ کی خلاف ورزی کرتا ہوں ضلع پونچھ میں گولی باری کی۔ پولیس کا ایک سینئر افسر نے دسو ہے جی اج سویرا تقریباً 8:47 پر پاکستانی فوج نے قبضہ لکیر پر بلا اشتعال گولی باری کرتا ہوں بھارتی چوکیاں تے رہائشی علاقہ نا نشانہ بنایا۔ پاکستانی فوج نے کیرنی تے قصبہ سیکٹر میں بھاری مٹار سٹیا۔ گولی باری بعد دوپہر تک چلتی رہی۔ اسی دوران بھارتی فوج نے بھی پاکستانی گولی باری کو مناسب جواب دیتو۔ گولی باری میں بھارت آلے پاسے کسی کا ماریا جان یا کسی کا زخمی ہون کی کائی خبر نہیں ہے۔ اج پی ڈبلیو ڈی ڈاک بنگلو پونی ماں عوامی رسائی پروگرام ماں مقامی لوکاں کا مسائل حل کرنے واسطے ایک پروگرام کو انعقاد کیو گیو۔ پروگرام کی صدارت ڈویژنل کمشنر جموں سنجیو ورما نے کی۔ انہوں نے بک بک سکیموں کو جائزہ لیو تے پروگرام ماں گرام سبھا لائیں جس ماں بڑی ساری پنچایتاں کا سرپنچاں نے اپنی مشکلات کمشنر موصوف کے باندھے رکھیں۔ مارا نمائندہ نال گل کرتا ماں کمشنر موصوف نے کہو جی ڈویژنل انتظامیہ بڑی اہمیت کا حامل بنیادی ڈھانچہ نا پورو کرن واسطے دھیان دے رہی ہے۔ اس موقع پر انہوں نے اس طرح کہو کوشش کر رہے ہیں ہر بلاک میں جائیں سرپنچوں کو ملیں، خاص کر جو بیک ٹو ویلیج پروگرام میں وہ چیزیں مانی گئی تھی۔ بہت ساری چیزوں کا مجھے خوشی ہے کہ یہاں کے ڈپٹی کمشنر نے ازالہ کیا، ان کو فنڈنگ کی ہے، جسے لوگوں میں کافی راحت ملی ہے۔ جو باقی چیزیں کریٹیکل گیپس ہیں ان کو میں بھی کوشش کر رہا ہوں اپنے جو ہمیں سرکار نے فنڈ دیے ان سے ان کو پورا کیا ہے۔ جو کپوریا میں ایک ریسیونگ اسٹیشن ہے اوور لوڈیڈ ہے، جس کے چیف انجینئر صاحب کو بتایا گیا شاید 1-1.5 مہینے میں اس پہ بھی ایکشن کریں گے تاکہ یہ پاور کی پرابلم ہے اس میں جو ہے لوگوں کو راحت ملے۔ دفاع بارے وزیر مملکت شری پاڈ یسو نائک نے کہا ہے جی بھارت کسی بھی طرح کی صورتحال سنگ نمٹن کے قابل ہے، وہ پاکستان کی طرفوں ڈرون تیاراں کا واقعات ور بول رہا تھا۔ دفاع بارے انڈین ڈیفنس اینڈ سیکیورٹی ایکسپو یعنی IDSE 2019
ਦੀ ਨੁਮਾਇਸ਼ਗੀ ਇੱਕ ਪਾਸੇ ਗੱਲ ਕਰਦਾ ਵਾਂ। ਉਨ੍ਹਾਂ ਨੇ ਕਿਹਾ ਜੇ ਦਹਿਸ਼ਤਗਰਦੀ ਦੇ ਖਿਲਾਫ਼ ਲੜਾਈ ਕਰਨ ਤੋਂ ਬਾਅਦ ਭਾਰਤੀ ਫੌਜ ਮਜ਼ਬੂਤੀ ਨਾਲ ਸਾਹਮਣੇ ਆਈ ਹੈ। ਪੰਜਾਬ ਪੁਲਿਸ ਦੇ ਮੁਤਾਬਕ ਪਾਕਿਸਤਾਨ ਦੀ ਤਰਫੋਂ ਇੱਕ ਡਰੋਨ ਜਹਾਜ਼ 7-8 ਵਾਰ ਇਸ ਪਾਸੇ ਆਇਓ ਤੇ ਉਸਨੇ ਗੋਲੀ ਸਿੱਕੋ ਤੇ ਜਾਲੀ ਕਰੰਸੀ ਸੱਟੀ ਜਿਹੜੀ ਜੇ ਤਰਨ ਤਾਰਨ ਜ਼ਿਲ੍ਹਾ ਮਾ ਜ਼ਬਤ ਕੀ ਗਈ। ਪੁਲਿਸ ਦੇ ਅਹੁਦੇਦਾਰਾਂ ਨੇ ਦੱਸਿਆ ਜੇ ਐਸੋ ਪਹਿਲੀ ਵਾਰ ਹੋਇਆ ਹੈ ਜੇ ਸਰਹੱਦ ਪਾਰੋਂ ਹਥਿਆਰ ਡਰੋਨ ਜਹਾਜ਼ ਦੇ ਜ਼ਰੀਏ ਪੰਜਾਬ ਮਾ ਸੱਟਿਆ ਗਿਆ ਤੇ ਇਸ ਤੇ ਯੋ ਇਸ਼ਾਰੋ ਲੱਗੇ ਜੇ ਇਹ ਹਥਿਆਰ ਜੰਮੂ ਕਸ਼ਮੀਰ ਮਾ ਦਹਿਸ਼ਤਗਰਦ ਹਮਲਾਂ ਵਾਸਤੇ ਇਸਤੇਮਾਲ ਕੀਆ ਜਾਣਾ ਥਾ। ਜੁਮਾ ਦੀ ਨਮਾਜ਼ ਬਾਰੇ ਇਜਤਮਾਨਾ ਮੱਦੇਨਜ਼ਰ ਰੱਖਦਾ ਵਾਂ ਅੱਜ ਵਾਦੀ ਕਸ਼ਮੀਰ ਮਾ ਤਾਜ਼ਾ ਰੁਕਾਵਟ ਲਾਈ ਗਈ ਤਾਂ ਜੇ ਅਮਨ ਕਾਨੂੰਨ ਦੀ ਸੂਰਤ ਹਾਲ ਬਰਕਰਾਰ ਰੱਖੀ ਜਾ ਸਕੇ। ਸਰਕਾਰੀ ਜ਼ਰੀਆਂ ਨੇ ਦਸਿਓ ਹੈ ਜੇ ਐਸੋ ਅਹਿਤਿਆਤ ਦੇ ਤੌਰ ਕੀਓ ਗਏ ਹੋਏ ਕਿਉਂ ਜੇ ਬੜੀ ਮਸੀਤਾਂ ਤੇ ਦਰਗਾਹਾਂ ਮਾ ਲੋਕਾਂ ਨਾਲ ਭੜਕਾਉਣ ਵਾਸਤੇ ਮੁਫਾਦ ਪ੍ਰਸਤ ਕੋਸ਼ਿਸ਼ ਕਰ ਸਕੇ। ਵਾਦੀ ਕਾ 5 ਪੁਲਿਸ ਥਾਣਾ ਦੇ ਤਹਿਤ ਆਉਣ ਵਾਲਾ ਇਲਾਕਾ ਮਾ ਤਾਜ਼ਾ ਰੁਕਾਵਟ ਲਾਈ ਗਈ ਏ ਜਿਨ ਮਾਨੋ ਹੱਟਾ ਰੈਣਾਵਾੜੀ ਸਫ਼ਾ ਕਦਲ ਖਾਣਿਆਰ ਤੇ ਮਹਾਰਾਜ ਗੰਜ ਮਾ ਮੰਦਰਾ ਕਸਬਾ ਦਾ ਅੰਦਰੂਨੀ ਇਲਾਕਾ ਸ਼ਾਮਲ ਏ। ਵਾਦੀ ਕਾ ਗਾਂਦਰਬਲ ਅਨੰਤਨਾਗ ਅਵੰਤੀਪੁਰਾ ਸੋਪੁਰ ਤੇ ਹਿੰਦਵਾੜਾ ਕਸਬਾ ਮਾ ਵੀ ਰੁਕਾਵਟ ਲਾਈ ਗਈ ਏ। ਇਹ ਖਬਰ ਤਾਂ ਰੇਡੀਓ ਕਸ਼ਮੀਰ ਜੰਮੂ ਤੇ ਸੁਣ ਰਹੇ ਹਾਂ। ਕਸ਼ਮੀਰ ਬਾਰੇ ਭਾਰਤ ਨਾਲ ਪਰੇਸ਼ਾਨ ਕਰਨ ਦੀ ਨਾਕਾਮ ਕੋਸ਼ਿਸ਼ ਕਰਦਾ ਵਾਂ ਪਾਕਿਸਤਾਨ ਨੇ ਆਪਣਾ ਆਪ ਨਾਲ ਭਾਰਤੀ ਵਜ਼ੀਰ ਖਾਰਜਾ ਡਾਕਟਰ ਐਸ ਜੈਸ਼ੰਕਰ ਦੀ ਤਰਫੋਂ ਸਾਰਕ ਨਾਲ ਕੀ ਜਾਣ ਵਾਲੀ ਤਕਰੀਰ ਤੇ ਖਿਸਕਣ ਦੀ ਕੋਸ਼ਿਸ਼ ਕੀ। ਦੂਜੇ ਪਾਸੇ ਨਿਊਯਾਰਕ ਮਾ ਕਰਾਚੀ ਦੇ ਅੰਦਰ ਹੋਣ ਵਾਲਾ ਜ਼ੁਲਮ ਗੈ ਖਿਲਾਫ ਇਹਤਜਾਜ ਹੋ। ਕਰਾਚੀ ਦਾ ਇੱਕ ਸਾਬਕ ਮੇਅਰ ਨੇ ਇਲਜ਼ਾਮ ਲਾਤਾ ਵਾਂ ਕਿਹਾ ਜੇ ਕਰਾਚੀ ਮਾ 25,000 ਤੇ ਮਤਾ ਅਫਰਾਦ ਜਾਨ ਗੁਆ ਚੁੱਕਾ ਏ ਜਦਕਿ ਕਈ ਛਪ ਗਿਆ ਏ। ਵਾਸੇ ਜਲੀਲ ਨਾਮੀ ਇਸ ਸਾਬਕ ਮੇਅਰ ਨੇ ਕਿਹਾ ਜੇ ਵੇ ਦੁਨੀਆਂ ਨਾਲ ਇਸ ਸਿਲਸਿਲਾ ਮਾ ਆਗਾਹ ਕਰਨ ਦਾ ਖਾਹਿਸ਼ਮੰਦ ਏ। ਕਈ ਗੱਡੀ ਤੇ ਟਰੱਕ ਕਰਾਚੀ ਮਾ ਅਕਲੀਤਾਂ ਦੇ ਖਿਲਾਫ਼ ਹੋਣ ਵਾਲਾ ਜ਼ੁਲਮ ਨਾਲ ਉਜਾਗਰ ਕਰਤਾ ਦੇਖਿਆ ਗਿਆ। ਮਜ਼ੀਦ ਖਬਰਾਂ ਨਾਲ ਅਕਰਮ ਚੌਧਰੀ। ਰੇਡੀਓ ਕਸ਼ਮੀਰ ਜੰਮੂ ਦੀ ਤਰਫੋਂ 13 ਸਤੰਬਰ ਤੇ 27 ਸਤੰਬਰ ਤੋਂ ਵਿਚਕਾਰ ਹਿੰਦੀ ਪਖਵਾੜਾ ਕੋ ਇਨਕਾਦ ਕੀਓ ਗਿਓ। ਪਖਵਾੜਾ ਦੇ ਦੌਰਾਨ ਵੱਖ ਵੱਖ ਸਰਗਰਮੀ ਅੰਜਾਮ ਦਿੱਤੀ ਗਈ। ਇਸ ਸਿਲਸਿਲਾ ਮਾ ਅੱਜ ਰੇਡੀਓ ਕਸ਼ਮੀਰ ਜੰਮੂ ਦਾ ਆਹਤਾ ਮਾ ਇਸ ਪ੍ਰੋਗਰਾਮ ਬਾਰੇ ਅਖਤਿਤਾਮੀ ਤਕਰੀਬ ਕੋ ਇਨਕਾਦ ਕੀਓ ਗਿਓ। ਪ੍ਰੋਗਰਾਮ ਦਾ ਮਹਿਮਾਨ ਖਸੂਸੀ ਸਾਬਕ ਨਾਇਬ ਵਜ਼ੀਰ ਆਲਾ ਕਵਿੰਦਰ ਗੁਪਤਾ ਥਾ। ਬਾਅਦ ਮਾ ਇਸ ਪਖਵਾੜਾ ਦੇ ਦੌਰਾਨ ਅੰਜਾਮ ਦਿੱਤੀ ਜਾਣ ਵਾਲੀ ਸਰਗਰਮੀਆਂ ਦਾ ਕਾਮਯਾਬ ਨਫਰਾਂ ਨਾਲ ਮਹਿਮਾਨ ਖਸੂਸੀ ਨੇ ਇਨਾਮ ਦਿੱਤਾ। ਅੱਜ ਸੈਰ ਸਪਾਟਾ ਬਾਰੇ ਆਲਮੀ ਤਿਆੜੋ ਮਨਾਇਓ ਜਾ ਰਿਹਾ ਹੈ। ਯੋ ਤਿਆੜੋ ਹਰ ਸਾਲ 27 ਸਤੰਬਰ ਤੇ 1980 ਤੇ ਮਨਾਇਓ ਜਾ ਰਿਹਾ ਹੈ ਜਿਸ ਦਿਨ ਆਲਮੀ ਸੈਰ ਸਪਾਟਾ ਆਰਗਨਾਈਜੇਸ਼ਨ ਯੂਨਾਈਟਿਡ ਨੇਸ਼ਨ ਵਰਲਡ ਟੂਰਿਜ਼ਮ ਆਰਗਨਾਈਜੇਸ਼ਨ ਗੋ ਕਾਨੂੰਨ ਲਾਗੂ ਕੀਓ ਗਿਓ ਥੋ। ਇਸ ਸਾਲ ਭਾਰਤ ਆਲਮੀ ਸੈਰ ਸਪਾਟਾ ਦਿਨ ਦੀ ਮੇਜ਼ਬਾਨੀ ਟੂਰਿਜ਼ਮ ਔਰ ਜਾਬ ਏ ਬੈਟਰ ਫਿਊਚਰ ਫਾਰ ਆਲ ਯਾਨੀ ਇੱਕ ਅੱਛੋ ਮੁਸਤਕਬਲ ਤਮਾਮ ਵਾਸਤੇ ਨਾਲ ਮਨਾ ਰਿਹਾ ਹੈ। ਇਸ ਵਾਰ ਨਾਇਬ ਸਦਰ ਐਮ ਵੈਂਕਿਆ ਨਾਇਡੂ ਨੇ ਅੱਜ ਨਵੀਂ ਦਿੱਲੀ ਮਾਂ ਮੁਨੱਕਦ ਪ੍ਰੋਗਰਾਮ ਮਾਂ ਵੱਖ ਵੱਖ ਜ਼ੁਮਰਾ ਗਾ ਲੋਕਾਂ ਨਾਲ ਕੌਮੀ ਟੂਰਿਜ਼ਮ ਇਨਾਮ ਦਿੱਤਾ। ਇਸ ਮੌਕੇ ਪਰ ਬੋਲਤਾ ਵਾਂ ਜਨਾਬ ਨਾਇਡੂ ਨੇ ਸੈਰ ਸਪਾਟਾ ਸਨਅਤਾਂ ਗਾ ਤਮਾਮ ਮੁਤਲਕੀਨ ਵਰ ਜ਼ੋਰ ਪਾਇਓ ਜੇ ਮਾਹੌਲੀਆਤੀ ਨਿਸ਼ਾਨਾਤ ਵਰ ਹੁਸ਼ਿਆਰੀ ਤੇ ਜਵਾਬਦੇਹੀ ਨਾਲ ਕੰਮ ਕਰੇ। ਉਨ੍ਹਾਂ ਨੇ ਆਲੂਦਗੀ ਗਾ ਮਸਲਾ ਬਾਰੇ ਫਿਕਰਮੰਦੀ ਕੋ ਇਜ਼ਹਾਰ ਕਰਤਾ ਕਿਉਂ ਜੇ ਤਜਾਰਤਕਾਰ ਬਚਾਓ ਤੇ ਨਿਗਰਾਨੀ ਨਾਲ ਆਪਣਾ ਤਜਾਰਤੀ ਮਨਸੂਬਾ ਕੋ ਇੱਕ ਲਾਜ਼ਮੀ ਹਿੱਸੋ ਬਣਾਵੇ। ਆਯੁਸ਼ਮਾਨ ਭਾਰਤ ਸਕੀਮ ਬਾਰੇ ਜ਼ਿਲ੍ਹਾ ਡੋਡਾ ਮਾਂ ਇਸ ਕਾ ਮੁਸਤਫੀਦ ਇਸ ਸਕੀਮ ਦੀ ਅਮਲਾਵਰੀ ਨਾਲ ਲੇ ਗਏ ਬੜਾ ਖੁਸ਼ ਹੈ। ਜ਼ਾਤ ਕੀ ਬੁਨਿਆਦ ਵਿਰ ਸਮਾਜੀ ਮਹਾਸ਼ੀ ਮਰਦਮਸ਼ੁਮਾਰੀ ਦੇ ਮੁਤਾਬਕ 2 ਲੱਖ ਕੁੰਬਾ ਸਿਹਤ ਕਵਰ ਗਾ ਹੱਕਦਾਰ ਏ ਜਿਨ੍ਹਾਂ ਨੇ ਆਯੁਸ਼ਮਾਨ ਭਾਰਤ ਸਕੀਮ ਦੇ ਤਹਿਤ ਜ਼ਿਲ੍ਹਾ ਮਾਂ ਫਾਇਦੋ ਪੁੱਜ ਰਿਹਾ ਹੈ। ਮਾਰਾ ਨੁਮਾਇੰਦਾ ਨਾਲ ਗੱਲ ਕਰਤਾ ਵਾਂ ਮੁਸਤਫੀਦਾ ਨੇ ਖੁਸ਼ੀ ਗੁਜ਼ਾਰ ਕਰਤਾ ਇਸ ਤਰ੍ਹਾਂ ਕਿਉਂ। ਫਾਰੂਕ ਅਹਿਮਦ ਡੋਡਾ ਬਰਤ ਸੇ ਮੇਰੀ ਮਦਰ ਸਲੀਮਾ ਬੇਗਮ ਜੋ ਹੈ ਇਹ ਡਾਇਲਿਸਿਸ ਪੇਸ਼ੈਂਟ ਹੈ ਹਮੇ ਬਹੁਤ ਸਾਰੇ ਬੈਨੀਫਿਟਸ ਮਿਲੇ ਮੈਡੀਸਨਸ ਫ੍ਰੀ ਮਿਲੀ ਟੈਸਟ ਫ੍ਰੀ ਹੋ ਜਾਤੇ ਹੈ ਡਾਇਲਿਸਿਸ ਫ੍ਰੀ ਹੋਤਾ ਹੈ ਗੋਲਡਨ ਕਾਰਡ ਕੀ ਹਮੇ ਬਹੁਤ ਸਾਰੀ ਸਹੂਲਤਾਂ ਦਸਤਯਾਬ ਹੋਈ ਬਹੁਤ ਅੱਛੀ ਸਕੀਮ ਹੈ ਹਮ ਸਰਾਹਨਾ ਕਰਤੇ ਹੈ ਇਸ ਸਕੀਮ ਕੀ ਗੌਰਮੈਂਟ ਨੇ ਅੱਛਾ ਕਾਮ ਕੀਆ ਹੈ ਗਰੀਬੋ ਕੋ ਇਸਸੇ ਬਹੁਤ ਫਾਇਦਾ ਹੁਆ ਤੋ ਹਮ ਸ਼ੁਕਰੀਆ ਕਰਤੇ ਹੈ ਆਪਣੀ ਗੌਰਮੈਂਟ ਕਾ। ਚੀਨ ਸੂਦੀ ਅਰਬ ਤੇ ਬੈਨ ਅਲਾਕਵਾਮੀ ਇਦਾਰਾ IMF ਤੇ ਕਰਜ਼ਾ ਕੇ ਤੌਰ ਮਦਦ ਲੈਣ ਦੇ ਬਾਵਜੂਦ ਪਾਕਿਸਤਾਨ ਮਾਂ ਮਾਲੀ ਬੁਰਹਾਨ ਚੱਲ ਰਿਹਾ ਹੈ। ਅਕਵਾਮੀ ਮੁਤਹਿਦਾ ਨੇ ਕਿਹਾ ਹੈ ਜੇ ਮੁਲਕ ਅਜੂ ਵੀ ਮਾਲੀ ਬੁਰਹਾਨ ਕੋ ਸਾਹਮਣੋ ਕਰ ਰਿਹਾ ਹੈ। ਪਾਕਿਸਤਾਨ ਬਾਰੇ ਇੱਕ ਮੁਕਸਿਰ ਬਿਆਨ ਮਾਂ ਅਕਵਾਮੀ ਮੁਤਹਿਦਾ ਦੀ ਤਜਾਰਤ ਤੇ ਤਰੱਕੀ ਬਾਰੇ ਰਿਪੋਰਟ 2019 ਮਾਂ ਕਿਹਾ ਗਿਆ ਹੈ ਜੇ ਪਾਕਿਸਤਾਨ ਦੀ ਮਾਲੀ ਹਾਲਤ ਬੜੀ ਮਾੜੀ ਹੈ। ਕਾਬਲੇ ਜ਼ਿਕਰ ਹੈ ਜੇ ਪਾਕਿਸਤਾਨ ਗੈਸ ਤੇਲ ਵਾਲੀ ਮਸਨੂਆਤ ਤੇ ਬਿਜਲੀ ਦੀ ਕੀਮਤ ਆਮ ਨਫਰ ਦੀ ਜੇਬ ਮਾਂ ਅੱਗ ਸੁਲਗਾਨ ਕੋ ਕੰਮ ਕਰ ਰਹੀ ਹੈ। ਸ਼ਮਾਲੀ ਕਮਾਨ ਗਾ ਸਦਰ ਮਕਾਮਾਤ ਗੇ ਜ਼ੇਰੇ ਕਿਆਦਤ ਅੱਜ ਸ਼ਮਾਲੀ ਕਮਾਨ ਗਾ ਜਨਰਲ ਅਫਸਰ ਕਮਾਂਡਿੰਗ ਐਨ ਚੀਫ ਲੈਫਟੀਨੈਂਟ ਜਨਰਲ ਰਣਵੀਰ ਸਿੰਘ ਨੇ ਇੱਕ ਸਾਲਾਨਾ ਤਕਰੀਬ ਨਾਰਥ ਟੈਕ ਸਿੰਪੋਜ਼ੀਅਮ 2019 ਕੋ ਇਫਤਤਾਹ ਕੀਓ। ਯਾ ਤਕਰੀਬ ਸ਼ਮਾਲੀ ਥੀਏਟਰ ਨਾ ਬਾਖਤਿਆਰ ਬਣਾਉਣ ਬਾਰੇ ਮੁਨਕਦ ਕੀ ਗਈ। ਇਸ ਪ੍ਰੋਗਰਾਮ ਮਾ ਤਕਰੀਬਨ 100 ਭਾਰਤੀਆ ਦਿਫਾਈ ਕੰਪਨੀਆਂ ਨੇ ਸਰਗਰਮੀ ਨਾਲ ਹਿੱਸੋ ਲਿਓ।
ਤੇ ਆਖਿਰ ਮਾ ਖਾਸ ਖਾਸ ਖਬਰ ਇੱਕ ਵਾਰ ਫਿਰ ਵਜ਼ੀਰ ਆਜ਼ਮ ਨਰਿੰਦਰ ਮੋਦੀ ਅੱਜ ਅਕਵਾਮੇ ਮੁਤਹਿਦਾ ਜਨਰਲ ਅਸੈਂਬਲੀ ਦਾ 74ਵਾਂ ਇਜਲਾਸ ਨਾਲ ਖਿਤਾਬ ਕਰੇਗਾ ਤੇ ਪਾਕਿਸਤਾਨ ਦੀ ਤਰਫੋਂ ਦਹਿਸ਼ਤ ਬਾਰੇ ਅੰਜਾਮ ਦਿੱਤਾ ਗਿਆ ਕਿਰਦਾਰ ਵਰ ਸਖਤੀ ਨਾਲ ਗੱਲ ਕਰ ਸਕੇ। ਵਜ਼ੀਰ ਦਿਫਾ ਰਾਜਨਾਥ ਸਿੰਘ ਨੇ ਕਿਹਾ ਜੇ ਭਾਰਤ ਦੀ ਸਲਾਮਤੀ ਪੂਰੀ ਤਰ੍ਹਾਂ ਨਾਲ ਤਗੜੀ ਹੈ ਤੇ ਭਾਰਤ ਕਿਸੇ ਦੀ ਪਰਵਾਹ ਨਹੀਂ ਕਰਤੋ। ਪਾਕਿਸਤਾਨੀ ਫੌਜ ਨੇ ਇੱਕ ਵਾਰ ਫਿਰ ਜੰਗਬੰਦੀਆਂ ਮੁਆਹਿਦਾ ਦੀ ਖਿਲਾਫਵਰਜ਼ੀ ਕਰਤਾ ਮਾ ਜ਼ਿਲ੍ਹਾ ਪੁੰਛ ਮਾ ਗੋਲੀਬਾਰੀ ਕੀ ਤੇ ਆਯੁਸ਼ਮਾਨ ਭਾਰਤ ਜ਼ਿਲ੍ਹਾ ਡੋਡਾ ਮਾ ਕਾਮਯਾਬੀ ਨਾਲ ਅਮਲਾਈ ਜਾ ਰਹੀ ਹੈ। ਇਸ ਕੇ ਨਾਲ ਹੀ ਗੋਜਰੀ ਮਾ ਖਬਰਾਂ ਦਾ ਯੋ ਬੁਲੇਟਿਨ ਖਤਮ ਹੋਇਆ।